दोस्तों अज असी 4 सितंबर के दिन सिख तारीख हुई घटनावां का चर्चा करा। सब तो पहले ही साढ़े को घटना 4 सितंबर 1687 की है, जिस दिन गुरु हरराय साहब के वड्डे पुत्र रामराय की मौत हुई या उसको मार दिता गया, जिथे रह के गुरु गोबिंद सिंह साहब अप्रैल 1785 तो अक्तूबर 1688 तक 3 साल 5 महीने पौंडा साहब विच रहे सन। 11 मई 1685 के दिन इतने रामराय, जिसनों गुरु हरराय साहब ने अपने वड्डे पुत्र नूं गुरगद्दी तों माकूफ कर दिता सी, वह गुरु साहब नूं मिलन आया। उसने गुरु साहब तो अपनी भुल बख्शाई ते मुड़ सिक्खी विच शामिल हो गया। 4 सितंबर 1687 के दिन इस रामराय की मौत हो गई। दरअसल कहा जाता भी रामराय नूं उसके मसंदा ने कतल कर दिता सी। एक रिवायत मुताबक उसनों बेहोश करके उहदा जीवंदे दा संस्कार कर दिता गया सी। गुरु साहब उस संबंधी होए समागम विच शामिल होने वास्ते खुड़वती पिंड विच गए, जिसनों देहरादून कहते हैं, यमुना दरिया पार करके। तो इस मौके पर उन्होंने भाई मनी सिंह भी सन, उदो भाई मनी राम ही सन अजे तक। तो अगले साल फिर इस तरह जिहड़ा रामराय की पत्नी पंजाब कौर ने फिर एक समागम किया। इस बार गुरु साहब आप नहीं गए तो दीवान आनंद चंद सिंह डोडी भाई वाला तो भाई मनी सिंह भेजे। भोग वेले गुरबख्श राय जिहड़ा मसंद सीगा रामराय का, जिहड़ा खतर शामिल भी सी, उहने गुरु ग्रंथ साहब की ताबिया बैठा होया सीगा। जब दीवान आनंद चंद सिंह अरदास कर लगा तो मसंद गुरबख्श सिंह ने कोई माड़ा बोल बोलिया, इस ते भाई मनी सिंह ने उस तो बाद फड़ लिया तो गुरु ग्रंथ साहब की ताबिया तो उठा के हेठां सुट दिता। हेठां डिगन मगरों जब गुरबख्श सिंह राय ने फिर बोलना शुरू किया तो सिंह ने कृपाना तू लिया, इस ते मसंद गुरबख्श राय जिहड़ा है अते उसके साथी दौड़ गए। मगरों गुरबख्श राय जिहड़ा गरवाल के राजे फतेह शाह नूं भड़का के पाटा साहब से हमला कर लिया, जिन्हां ते इह जंग जिहड़ी है 18 सितंबर 1688 के दिन पंगाली विच गढ़वाली फौजां अते सिखां विच होई सी। सो रामराय जिहड़ा है इह 4 सितंबर 1687 के दिन जिहड़ा है इसकी मौत हुई, जिस तरह के मैं जिक्र किया है कि जापदा है कि इसनों गुरबख्श राय तो होर मसंदा ने जींदे नूं बेहोश करके तो जींदे नूं ही छड़ दिता सी। फिर तो साढ़े को 4 सितंबर की बड़ी होर इतिहासक घटना है, बहुत कमाल की घटना यह है कि 4 सितंबर 1708 के दिन बद्दा सिंह बहादुर ने खंडे की पौ ली। ये आम तौर पर जो फिरका प्रस्त हिंदू ने उसनों बंदा बैरागी कह के तो इतिहास भी बिगाड़ना चाहते हैं, धोखा भी करते, तो फिरका प्रस्त का इजहार भी करते हैं। साढ़े को तारीखी गवाही है कि इस दिन 4 सितंबर 1708 दिन बद्दा सिंह बहादुर ने गुरु गोबिंद सिंह साहब को खंडे की पौ हासिल की नंदेड़ में। चेते रहे कि जो गुरु गोबिंद सिंह साहब बहादुर शाह के नाल दखण वल चलते चलते बुरहानपुर पहुँचे तो बादशाह नूं जंग विच मदद वास्ते सरहंद का जिहड़ा सूबेदार वजीर खान, जिसने छोटे साहिबजादे माता गुजरी नूं शहीद किया सीगा, उसने एक वड्डी रकम दे के एक रिवायत मुताबक 20 लख रुपये उदों दे 20 लख बहुत होंदे सन जिहड़े उह पहुँचा दित्ते। ते वजीर खान दा चेतने वजीर खान यो ही सीगा, एक्चुअली इहदा असली नाम जिहड़ा मिर्जा अस्करी सी, 2000 का मनसब से उहदे कोल 2000 फौज हर वेले रख सकता सीगा, ते बाद च जदों सरहंदी लड़ाई हुई है तो 5-6 हज़ार फौज उहदे कोल आ चुकी सी। सो वजीर खान ने 20 लख रुपया जिहड़ा बहादुर शाह नूं भेज दिता जंग के खर्चियां वास्ते, क्योंकि अपने भरा नाल जंग वास्ते वह दखण वल जा रहा सीगा। तो वह बादशाह जिहड़ा गुरु गोबिंद सिंह साहब नाल वायदा कर रहा है कि सरहंद जालम का सूबेदार नूं सजा देगा, तो हुण उसके तौर तरीके बदल गए, क्योंकि पैसा आने तो बाद उसनों सजा देने का मतलब ही नहीं सी। सो इस तों अगे चढ़े गए, जदों तापसी दरिया पार करके गुरु जी बालापुर पहुँचे तो उन्होंने बहादुर शाह नाल आखिरी मुलाकात की। यह गल जुलाई के पिछले अद की है। तो इस मुलाकात में गुरु साहब ने महसूस किया भी हुण उहदी नीयत बदल गई है, तो जिहड़ा गल करन दा कोई फायदा नहीं, तो गुरु साहब ने उहदा साथ छड्ड दिता। तो इतों नंदेड़ वाल चले गए, क्योंकि उन्होंने पता सीगा कि इतने माधोदास का डेरा नज़दीक है। वापस पंजाब मुड़न तो पहला उन्होंने माधोदास नूं मिलने का फैसला किया, जिथे रह के वह माधोदास नूं पहला भी ऋषिकेश हरिद्वार तो कणखल के इलाके में मिल चुके सन, जो गुरु साहब जिहड़े ने पौंटा साहब कुरवती तो यानी देहरादून तो वापस आनंदपुर साहब जा रहे सन। सो जिदन जदों गुरु गोबिंद सिंह जी माधोदास के डेरे से गए तो वह उत्थे नहीं सी, ते उसकी गैर हाजरी विच उत्थे मौजूद जिहड़े पए अपने बकरे रखे हुए सन तो उन्होंने झटका के लंगर तैयार किया, तो सारे सिंघां ने छकिया। चेते रहे कि माधोदास जिहड़ा पहला लक्ष्मण दास ते सीगा दसरी ना, यह हिरनी के शिकार मगरों शाकाहारी सब्जीहारी हो चुका सी, ते मांस मच्छी नूं सख्त नफरत करता सी। गुरु जी वालों बकरे झटकाए जाने का डेरे के सेवादार ने बहुत बुरा मनाया, पर इन्नी गिनती सिखा हथियारबंद सिखा ने होंदया वो साधु तो योगी जिहड़े आ कुछ ना कर सके। तो गुरु जी ने इस मगरों
ਮਾਧੋ ਦਾਸ ਦਾ ਪਲੰਗ ਜਿੱਥੇ ਉਹ ਬੈਠ ਕੇ ਆਪਣਾ ਦਰਬਾਰ ਲਾਇਆ ਕਰਦਾ ਸੀ ਉਹ ਵੀ ਮੱਲ ਲਿਆ ਅਤੇ ਬਾਕੀ ਸਿੱਖ ਉਹਨਾਂ ਦੇ ਕੋਲ ਬੈਠ ਗਏ। ਬੇਵਸ ਹੋਏ ਚੇਲਿਆਂ ਨੇ ਇੱਕ ਸਾਥੀ ਨੂੰ ਬਾਬਾ ਮਾਧੋ ਦਾਸ ਨੂੰ ਖਬਰ ਦੇਣ ਵਾਸਤੇ ਭੇਜ ਦਿੱਤਾ ਅਤੇ ਥੋੜ੍ਹੀ ਦੇਰ ਬਾਅਦ ਮਾਧੋ ਦਾਸ ਵੀ ਉੱਥੇ ਪਹੁੰਚ ਗਿਆ। ਉਸ ਨੂੰ ਵੇਖ ਕੇ ਗੁਰੂ ਸਾਹਿਬ ਨੇ ਕਿਹਾ, ਮਾਧੋ ਦਾਸ ਅਸੀਂ ਤੈਨੂੰ ਮਿਲਣ ਆਏ ਹਾਂ, ਤੂੰ ਕਿੱਥੇ ਗਿਆ ਸੀ? ਇਸ ਤੋਂ ਮਾਧੋ ਦਾਸ ਬੋਲਿਆ, ਗਰੀਬ ਨਿਵਾਸ, ਮੈਂ ਤੁਹਾਨੂੰ ਨਹੀਂ ਜਾਣਦਾ, ਆਪ ਕਿੱਥੋਂ ਆਏ ਹੋ? ਜੇ ਤੁਸੀਂ ਮੈਨੂੰ ਜਾਣਦੇ ਸੀ ਤਾਂ ਮੈਨੂੰ ਉਡੀਕ ਲੈਣਾ ਸੀ, ਇਹ ਜਾਨਵਰ ਕਿਉਂ ਮਾਰਨੇ ਸੀਗੇ? ਇਹ ਡੇਰਾ ਵੈਸ਼ਨੋ ਸਾਧੂਆਂ ਦਾ ਹੈ। ਗੁਰੂ ਜੀ ਨੇ ਉਸ ਨੂੰ ਦੱਸਿਆ ਕਿ ਮਾਧੋ ਦਾਸ, ਸਾਡੇ ਨਾਲ ਤੇਰੀ ਜਾਣ ਪਛਾਣ ਇੱਕ ਦਫ਼ਾ ਕਨਖਲ ਵਿੱਚ ਹੋਈ ਸੀ। ਉਸ ਵੇਲੇ ਤੂੰ ਸਾਧੂਆਂ ਦੀ ਮੰਡਲੀ ਵਿੱਚ ਸੀ ਜਿਸ ਦਾ ਮੁਖੀ ਓਘੜਨਾਥ ਜੋਗੀ ਨਾਸਕ ਵਾਲਾ ਸੀ। ਤੋ ਮਾਧੋ ਦਾਸ ਨੂੰ ਇਹ ਸੁਣ ਕੇ ਉਹਨੇ ਅੱਖ ਉਠਾਈ ਅਤੇ ਗੁਰੂ ਜੀ ਵੱਲ ਦੇਖਿਆ, ਓਹੋ, ਆਪ ਗੁਰੂ ਗੋਬਿੰਦ ਸਿੰਘ ਹੋ ਜਿਨ੍ਹਾਂ ਦੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਿੱਲੀ ਵਿੱਚ ਜਾ ਕੇ ਆਪਣਾ ਬਲਿਦਾਨ ਦਿੱਤਾ ਸੀ। ਸਤਿਗੁਰੂ ਜੀ ਨੇ ਕਿਹਾ, ਹਾਂ ਮਾਧੋ ਦਾਸ, ਮੈਂ ਹੋਈ ਹਾਂ। ਇਸ ਹਾਂ ਦੀ ਆਵਾਜ਼ ਸੁਣ ਕੇ ਉਸਨੇ ਆਪਣਾ ਸੀਸ ਗੁਰੂ ਜੀ ਦੇ ਪੈਰਾਂ ਦੇ ਵਿੱਚ ਰੱਖ ਕੇ ਝੁਕਾ ਕੇ ਸਿਰ ਝੁਕਾ ਕੇ ਖਿਮਾ ਮੰਗੀ ਅਤੇ ਸਤਿਗੁਰਾਂ ਨੇ ਫਿਰ ਕਿਹਾ, ਮਾਧੋ ਦਾਸ, ਤੁਸੀਂ ਪੁੱਛਿਆ ਹੈ ਕਿ ਇਹ ਡੇਰਾ ਵੈਸ਼ਨੋ ਸਾਧੂਆਂ ਦਾ ਸੀਗਾ ਅਤੇ ਇੱਥੇ ਜਾਨਵਰ ਨਹੀਂ ਮਾਰ ਰਹੇ ਸਨ। ਮਾਧੋ ਦਾਸ, ਮੈਂ ਤੈਨੂੰ ਜਗਾਉਣ ਵਾਸਤੇ ਇੱਥੇ ਆਇਆ ਹਾਂ। ਇਹ ਤਿੰਨ ਚਾਰ ਜਾਨਵਰ ਮਰਨ ਨਾਲ ਤੇਰਾ ਇਹ ਡੇਰਾ ਪਿੱਟਿਆ ਗਿਆ ਹੈ। ਤੈਨੂੰ ਵੱਡੇ ਡੇਰੇ ਆਪਣੇ ਮੁਲਕ ਦਾ ਪਤਾ ਨਹੀਂ, ਜਿੱਥੇ ਰੋਜ਼ ਸੈਂਕੜੇ ਅਤੇ ਹਜ਼ਾਰਾਂ ਮਜ਼ਲੂਮ ਨਿਰਦੋਸ਼ ਜਿਹੜੇ ਨੇ ਕੋਹੇ ਜਾ ਰਹੇ ਹਨ। ਮੈਂ ਸਿਰਫ ਤੇਰਾ ਧਿਆਨ ਦਿਵਾਉਣ ਵਾਸਤੇ ਇਸ ਡੇਰੇ ਵਿੱਚ ਆਇਆ। ਇਹ ਸੁਣ ਕੇ ਮਾਧੋ ਦਾਸ ਜਿਹੜਾ ਤ੍ਰਭ ਕੇ ਬੋਲਿਆ, ਮੈਂ ਅੱਜ ਤੋਂ ਦਿਲੋਂ ਜਾਣ ਤੋਂ ਤੁਹਾਡਾ ਬੰਦਾ ਹਾਂ, ਮੈਨੂੰ ਅੱਗੇ ਵਾਸਤੇ ਕੋਈ ਕਾਰ ਸੇਵਾ ਦੱਸੋ। ਗੁਰੂ ਜੀ ਮੁਸਕਰਾਏ, ਮਾਧੋ ਦਾਸ ਦੀ ਤਰਫ ਦੇਖਿਆ ਅਤੇ ਕਿਹਾ, ਮਾਧੋ ਦਾਸ, ਬੰਦਾ ਹੋ ਕੇ ਕਿਸ ਦੀ ਤਾਬੇਦਾਰੀ ਕਰਨੀ ਬੜੀ ਔਖੀ ਹੈ। ਬੰਦਾ ਉਹੀ ਹੈ ਜੋ ਤਨ ਮਨ ਧਨ ਮਾਲਕ ਦੇ ਹੁਕਮ ਹੇਠ ਕੁਰਬਾਨ ਕਰ ਦੇਵੇ। ਮੈਂ ਕਲਕਲੀ ਕਰਦੇ ਹਾਂ, ਬੰਦਾ ਜਿਹੜਾ ਹੈ ਇਹ ਫਾਰਸੀ ਦਾ ਲਫ਼ਜ਼ ਹੈ ਜਿਸ ਦਾ ਮਤਲਬ ਗੁਲਾਮ ਹੁੰਦਾ ਹੈ, ਅਤੇ ਕਿਸੇ ਦਾ ਪੱਕਾ ਗੁਲਾਮ ਮੰਨਣਾ, ਆਪਣੇ ਮਾਲਕ ਉਹਨੂੰ ਮੰਨ ਲੈਣਾ ਅਤੇ ਉਹਦੇ ਹੁਕਮ ਮੰਨਣਾ ਜਿਹੜਾ ਹੈ ਉਹ ਇੱਕ ਬੰਦੇ ਦੀ ਖੂਬੀ ਹੁੰਦੀ ਹੈ, ਜ਼ਰੂਰੀ ਹੁੰਦੀ ਹੈ। ਤੋ ਬੰਦਾ ਦਾਸ, ਮਾਧੋ ਦਾਸ ਨੇ ਆਪਣੇ ਆਪ ਨੂੰ ਗੁਰੂ ਸਾਹਿਬ ਦਾ ਬੰਦਾ ਡਿਕਲੇਅਰ ਕੀਤਾ। ਮਾਧੋ ਦਾਸ ਨੂੰ ਪਹਿਲੇ ਵਾਲਾ ਮਾਧੋ ਦਾਸ ਨਹੀਂ ਸੀ ਰਿਹਾ, ਉਹ ਆਪਣਾ ਮਾਣ ਤਾਣ ਤੱਜ ਕੇ ਨਿਮਾਣਾ ਹੋ ਕੇ ਗੁਰੂ ਜੀ ਦਾ ਬੰਦਾ ਬਣ ਗਿਆ ਸੀ। ਸਤਿਗੁਰਾਂ ਨੇ ਫਿਰ ਆਖਿਆ, ਮਾਧੋ ਦਾਸ, ਇਹ ਗੁਰੂ ਨਾਨਕ ਦਾ ਦਰ ਹੈ, ਇਸ ਦਰ 'ਤੇ ਜੋ ਵੀ ਆਉਂਦਾ ਹੈ ਉਸਦਾ ਪਿਛਲਾ ਜਨਮ ਧਰਮ ਕਰਮ ਸ਼ਰਮ ਅਤੇ ਭਰਮ ਜਿਹੜੇ ਨੇ ਉਹ ਸਾਰੇ ਜਾਂਦੇ ਰਹਿੰਦੇ ਹਨ। ਮਾਧੋ ਦਾਸ ਫਿਰ ਹੱਥ ਬੰਨ ਕੇ ਬੋਲਿਆ, ਮਹਾਰਾਜ, ਮੈਨੂੰ ਅੱਜ ਤੋਂ ਕਿਸੇ ਤਰਫ ਦੀ ਝਾਕ ਨਹੀਂ ਰਹੀ, ਮੈਂ ਪੂਰੇ ਤੌਰ 'ਤੇ ਆਪ ਦੇ ਦਰ ਦਾ ਬੰਦਾ ਬਣ ਚੁੱਕਾ ਹਾਂ। ਸੋ ਚਾਰ ਜਦੋਂ ਉਹਨਾਂ ਨੇ ਬੰਦਾ ਸਿੰਘ ਨੂੰ ਮਾਧੋ ਦਾਸ ਨੂੰ ਤਕਰੀਬਨ ਇੱਕ ਮਹੀਨਾ ਜਿਹੜਾ ਹੈ ਸਿੱਖੀ ਦੀ ਸਮਝਾਈ, ਸਿੱਖੀ ਗੱਲ ਸਮਝਾਈ, ਹਾਲਾਤ ਦੱਸੇ, ਇਤਿਹਾਸ ਅਤੇ ਬਾਣੀ ਦੀ ਗੱਲ ਸਮਝਾਈ, ਤਾਂ 4 ਸਤੰਬਰ 1708 ਦੇ ਦਿਨ ਬੰਦਾ ਸਿੰਘ ਜਿਹੜਾ ਹੈ ਉਹ ਖੰਡੇ ਦੀ ਭੋਹ ਲੈਣ ਵਾਸਤੇ ਤਿਆਰ ਹੋ ਗਿਆ। ਤੋ ਸਤਿਗੁਰਾਂ ਨੇ ਆਪਣੇ ਦਸਤ ਮੁਬਾਰਕ ਆਪਣੇ ਮੁਬਾਰਕ ਹੱਥਾਂ ਨਾਲ ਉਸਨੂੰ ਕੰਘਾ ਕਿਰਪਾਨ ਕੜਾ ਕਛਹਿਰਾ ਅਤੇ ਕੇਸਕੀ ਭੇਟ ਕੀਤੇ ਗਏ। ਫਿਰ ਉਹ ਛੋਟੀ ਦਸਤਾਰ ਕੇਸਕੀ ਜਾ ਕੇ ਬੈਰਾਗੀ ਤੋਂ ਉਸਨੂੰ ਸਿੰਘ ਰੂਪ ਵਿੱਚ ਲੈ ਆਉਂਦਾ। ਸਤਿਗੁਰਾਂ ਨੇ ਇਸਨੂੰ ਭਾਈ ਦਇਆ ਸਿੰਘ ਅਤੇ 3 ਹੋਰ ਸਿੱਖਾਂ ਨੂੰ ਲੈ ਕੇ ਆਪਣੇ ਹੱਥੀਂ ਮਾਧੋ ਦਾਸ ਨੂੰ ਖੰਡੇ ਦੀ ਪੌਦੇ ਕੇ ਸਿੰਘ ਸਜਾਤਾ ਅਤੇ ਉਸਦਾ ਨਾਮ ਵੀ ਜਿਹੜਾ ਉਸਨੇ ਆਪੇ ਚੁਣਿਆ ਸੀਗਾ ਬੰਦਾ ਸਿੰਘ ਰੱਖਿਆ। ਅਤੇ ਇਸ ਮੌਕੇ 'ਤੇ ਸਿੱਖਾਂ ਨੇ ਅਕਾਲ ਕਲ ਦੇ ਜਕਾਰੇ ਗਜਾ ਕੇ ਅਸਮਾਨ ਗੁੰਜਾ ਦਿੱਤਾ। ਕਿਸੇ ਲੇਖਕ ਨੇ ਭੁਲੇਖੇ ਨਾਲ ਇਹ ਵੀ ਰਿਖਤਾ ਕਿ ਉਸਦਾ ਨਾਂ ਗੁਰਬਖਸ਼ ਸਿੰਘ ਰੱਖਿਆ ਗਿਆ ਸੀ, ਜੋ ਕਿਸੇ ਵੀ ਸੋਮੇ 'ਚੋਂ ਨਹੀਂ ਮਿਲਦਾ, ਸਹੀ ਨਹੀਂ ਹੈ, ਉਸਦਾ ਨਾਂ ਸਿਰਫ ਬੰਦਾ ਸਿੰਘ ਹੀ ਸੀ। ਸੋ ਹੁਣ ਪੰਜਾਬ ਦੀ ਹਾਲਤ ਸਮਝ ਕੇ ਅਤੇ ਮੁਗਲ ਹਾਕਮਾਂ ਦੀਆਂ ਕਰਤੂਤਾਂ ਸੁਣ ਕੇ ਬੰਦਾ ਸਿੰਘ ਨੇ ਗੁਰੂ ਜੀ ਤੋਂ ਪੰਜਾਬ ਜਾ ਕੇ ਦੁਸ਼ਟਾਂ ਨੂੰ ਸੋਧਣ ਦੀ ਇਜਾਜ਼ਤ ਮੰਗੀ। ਗੁਰੂ ਜੀ ਨੇ 4 ਸਤੰਬਰ 1708 ਦੇ ਦਿਨ ਖੰਡੇ ਦੀ ਪੌਲ ਦੇਣ ਮਗਰੋਂ ਫਿਰ ਪੂਰਾ ਇੱਕ ਮਹੀਨਾ ਬੰਦਾ ਸਿੰਘ ਦੇ ਉੱਤੇ ਲਾਇਆ, ਉਸ ਤੋਂ ਸਿਖਲਾਈ ਦਿੱਤੀ। ਤੋ ਅਕਤੂਬਰ ਚੜ੍ਹਦਾ ਹੀ ਗੁਰੂ ਸਾਹਿਬ ਨੇ ਬੰਦਾ ਸਿੰਘ ਨੂੰ ਹੁਕਮਨਾਮੇ ਦੇ ਕੇ ਸਿੱਖਾਂ ਨੂੰ ਇਕੱਠਿਆ ਕਰਨ ਵਾਸਤੇ ਭੇਜਣ ਦੀ ਤਿਆਰੀ ਕੀਤੀ। ਇੰਝ ਲੱਗਦਾ ਹੈ ਕਿ ਗੁਰੂ ਸਾਹਿਬ ਬੰਦਾ ਸਿੰਘ ਨੂੰ ਭੇਜ ਕੇ ਮਗਰੋਂ ਆਪ ਵੀ ਬੜੀ ਛੇਤੀ ਜਿਹੜਾ ਜਾਣਾ ਚਾਹੁੰਦੇ ਸਨ। ਸੋ ਜਿਹੜੀ ਗੱਲ ਮੈਂ ਕਰਨੀ ਚਾਹੁੰਦਾ ਸੀ ਉਹ ਇਹ ਸੀਗੀ ਕਿ 4 ਸਤੰਬਰ 1708 ਦੇ ਦਿਨ ਮਾਧੋ ਦਾਸ ਨੇ ਬੰਦਾ ਸਿੰਘ ਦੇ ਤੌਰ 'ਤੇ ਪੌਲ ਲੈ ਕੇ ਸਿੱਖੀ ਵਿੱਚ ਸ਼ਮੂਲੀਅਤ ਕੀਤੀ, ਖੰਡੇ ਦੀ ਪੌਲ ਲਈ, ਅਤੇ ਉਸ ਤੋਂ ਬਾਅਦ ਜਿਹੜਾ ਉਹ ਤਿਆਰ ਹੋ ਗਿਆ ਪੰਜਾਬ ਵਿੱਚ ਜਾ ਕੇ ਜ਼ਾਲਮਾਂ ਨੂੰ ਸੋਧਣ ਲਈ, ਨਾ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਬੱਚਿਆਂ ਅਤੇ ਮਾਤਾ ਜੀ ਦੇ ਮੌਤ ਦਾ ਬਦਲਾ ਲੈਣ ਲਈ, ਸ਼ਹੀਦੀ ਦਾ ਬਦਲਾ ਲੈਣ ਨਹੀਂ ਸੀਗਾ, ਉਹ ਦੁਸ਼ਟਾਂ ਨੂੰ ਸੋਧਣ ਵਾਸਤੇ ਗਿਆ ਸੀਗਾ। ਸੋ ਸਾਡੇ ਕੋਲ 4 ਸਤੰਬਰ ਦੀ ਗੱਲ ਜਿਹੜੀ ਹੈ ਉਹ 1922 ਦੀ ਵੀ ਹੈ ਕਿ ਗੁਰੂ ਦਾ ਬਾਗ ਵਿੱਚ ਬਰਤਾਨੀ ਪੁਲਿਸ ਨੇ ਬੇਵਜ੍ਹਾ ਕੁੱਟ ਕੇ ਇਹ ਜਿਹੜਾ ਸਿੱਖਾਂ ਨੂੰ ਖੇਤਾਂ ਵਿੱਚ ਕੁੱਟਿਆ, ਜਿਹਦੇ ਨਾਲ ਇੱਕ ਭਗਤ ਸਿੰਘ ਨਾਂ ਦੇ ਸਿੱਖ ਦੀ ਮੌਤ ਹੋਈ। ਜਿੱਦਾਂ ਜਾਣਦੇ ਹਾਂ ਇਹ ਗੁਰੂ ਦਾ ਬਾਗ ਮੋਰਚਾ ਲੱਗਾ ਸੀ ਅਤੇ ਪੁਲਿਸ ਜਿਹੜੇ ਸਿੱਖਾਂ ਨੂੰ ਜਿਹੜੇ ਉੱਥੇ ਜਾਂਦੇ ਸਨ ਗ੍ਰਿਫਤਾਰੀਆਂ ਦੇ ਉਹਨਾਂ ਨੂੰ ਮਾਰਦੀ ਕੁੱਟਦੀ ਸੀ, ਬਹੁਤ ਬੁਰੀ ਤਰ੍ਹਾਂ ਜ਼ਖਮੀ ਕਰ ਦਿੰਦੇ ਸੀ।
ਤੋ ਇਸ ਦੇ ਨਾਲ ਹੀ ਪੁਲਿਸ ਨੇ ਸਿੱਖਾਂ ਦੇ ਵਿੱਚ ਦਹਿਸ਼ਤ ਫੈਲਾਉਣ ਲਈ ਖੇਤਾਂ 'ਚ ਕੰਮ ਕਰਦੇ ਸਿੱਖਾਂ ਨੂੰ ਵੀ ਕੁੱਟਣਾ ਸ਼ੁਰੂ ਕਰ ਦਿੱਤਾ। ਇਸ ਸਰਕਾਰੀ ਜ਼ੁਲਮ ਦਾ ਸ਼ਿਕਾਰ ਹੋਣ ਵਾਲੇ ਪਹਿਲੇ ਦੋ ਸ਼ਹੀਦ ਸਿੰਘ ਸਨ ਭਗਤ ਸਿੰਘ ਅਤੇ ਤਾਰਾ ਸਿੰਘ ਬਾਪ ਬੇਟਾ ਸਨ, ਜਿਨ੍ਹਾਂ ਨੂੰ ਪਿੰਡ 13 ਦੇ ਖੇਤਾਂ ਵਿੱਚ ਸ਼ਹੀਦ ਕੀਤਾ ਗਿਆ ਸੀ। ਤੋ ਪੁਲਿਸ ਦੇ ਜ਼ੁਲਮ ਨਾਲ ਜ਼ਖਮਾਂ ਕਾਰਨ ਜਿਹੜਾ ਹੈ ਇਹ 4 ਸਤੰਬਰ ਦੇ ਦਿਨ ਭਾਈ ਭਗਤ ਸਿੰਘ ਜਿਹੜਾ ਹੈ ਚੜ੍ਹਾਈ ਕਰ ਗਿਆ, ਉਂਝ ਉਸਦਾ ਪੁੱਤਰ ਵੀ ਸੀ ਜਿਹੜਾ ਚੜ੍ਹਾਈ ਕਰ ਗਿਆ ਜਿਹੜਾ 13 ਦਿਨ ਬਾਅਦ 17 ਸਤੰਬਰ ਨੂੰ। ਸੋ 4 ਸਤੰਬਰ ਨੂੰ ਜਿਹੜਾ ਬੀਟੀ ਦੀਆਂ ਡਾਂਗਾਂ ਬੀਟੀ ਦੇ ਪੁਲਿਸ ਬਰਤਾਨਵੀ ਪੁਲਿਸ ਦੇ ਜ਼ੁਲਮ ਨਾਲ ਜਿਹੜਾ ਭਗਤ ਸਿੰਘ 13 ਪਿੰਡ ਦਾ ਜਿਹੜਾ ਉਹ ਸ਼ਹੀਦੀ ਪਾ ਗਿਆ। ਉਹਦੀ ਦੇਹ ਦਾ ਜਦੋਂ ਸੰਸਕਾਰ ਕੀਤਾ, ਦੋਨਾਂ ਦੀ ਦੇਹ ਦਾ ਸੰਸਕਾਰ ਜਦੋਂ ਹੋਇਆ ਤਾਂ ਹਜ਼ਾਰਾਂ ਸੰਗਤਾਂ ਜਿਹੜੀਆਂ ਇਹਦੇ ਵਿੱਚ ਸ਼ਾਮਿਲ ਹੋਈਆਂ ਸਨ। 4 ਸਤੰਬਰ 1926 ਦੀ ਵੀ ਗੱਲ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਾਨੂੰਨ ਨਾਲ ਚੁਣੀ ਗਈ ਸੀ, ਜਿਹਦਾ ਨਾਂ ਸੈਂਟਰ ਬੋਰਡ ਸੀਗਾ। ਇਹਦੀ ਸਭ ਤੋਂ ਪਹਿਲੀ ਇਜਲਾਸ ਜਿਹੜਾ ਉਹ ਟਾਊਨ ਹਾਲ ਅੰਮ੍ਰਿਤਸਰ 'ਚ ਹੋਇਆ ਸੀ। ਤੇਜਾ ਸਿੰਘ ਸਮੁੰਦਰੀ ਹਾਲ ਅਜੇ ਬਣਿਆ ਨਹੀਂ ਸੀਗਾ ਕਿਉਂ ਅਜੇ ਤੱਕ ਉਹ ਸ਼ਹੀਦ ਵੀ ਨਹੀਂ ਸਨ, ਜੇਲ੍ਹ 'ਚ ਬੈਠੇ ਸਨ। ਤੋ ਪਹਿਲਾ ਇਜਲਾਸ ਜਿਹੜਾ ਅੰਮ੍ਰਿਤਸਰ ਦੇ ਟਾਊਨ ਹਾਲ ਵਿੱਚ ਹੋਇਆ, ਜਿਹਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਚੁਣੇ ਮੈਂਬਰ ਜਿਹੜੇ ਨੇ ਸ਼ਾਮਿਲ ਹੋਏ। ਅਸੀਂ ਜਾਣਦੇ ਕਿ 1925 ਦੇ ਐਕਟ ਹੇਠਾਂ ਚੋਣਾਂ ਹੋਈਆਂ ਸਨ। ਤੋ ਜੂਨ 1926 ਦੀਆਂ ਚੋਣਾਂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਈਆਂ। ਇਹਦੇ 'ਚ ਬਾਬਾ ਖੜਕ ਸਿੰਘ ਅਤੇ ਮਾਸਟਰ ਤਾਰਾ ਸਿੰਘ ਧੜੇ ਨੇ ਜ਼ਬਰਦਸਤ ਕਾਮਯਾਬੀ ਹਾਸਲ ਕੀਤੀ ਅਤੇ ਇਸ ਮਗਰੋਂ ਇਸ ਧੜੇ ਦਾ ਨਾਂ ਅਕਾਲੀ ਪਾਰਟੀ ਜਾਣ ਲੱਗ ਪਿਆ। ਅਤੇ ਦੂਜਾ ਧੜਾ ਜਿਸਦੇ ਮੁਖੀ ਜਿਹੜੇ ਸਨ ਸਰਦਾਰ ਬਹਾਦਰ ਮਹਿਤਾਬ ਸਿੰਘ ਅਤੇ ਗਿਆਨੀ ਸ਼ੇਰ ਸਿੰਘ ਸਨ, ਜਿਹੜੇ ਕਿ ਸ਼ਰਤਾਂ ਮੰਨ ਕੇ ਰਿਹਾ ਹੋ ਗਏ ਸਨ। ਅਤੇ ਜਿਹੜੇ ਇਹਨਾਂ ਧੜਿਆਂ ਨੂੰ ਪਹਿਲਾਂ ਸ਼੍ਰੋਮਣੀ ਕਮੇਟੀ ਧੜਾ ਦੇ ਤੌਰ 'ਤੇ ਜਾਣਿਆ ਜਾਂਦਾ ਸੀਗਾ। ਸੋ ਸ਼੍ਰੋਮਣੀ ਕਮੇਟੀ ਧੜਾ ਜਿਹੜਾ ਮਹਿਤਾਬ ਸਿੰਘ ਅਤੇ ਸ਼ੇਰ ਸਿੰਘ ਦਾ ਉਹ ਕਮਜ਼ੋਰ ਰਹਿ ਗਿਆ ਅਤੇ ਜਿਹੜਾ ਅਕਾਲੀ ਪਾਰਟੀ ਧੜਾ ਜਿਹੜਾ ਜਿਹੜੇ ਜੇਲ੍ਹ 'ਚ ਬੈਠੇ ਸਨ ਬਾਬਾ ਖੜਕ ਸਿੰਘ ਦੇ ਮਾਸਟਰ ਤਾਰਾ ਸਿੰਘ ਦਾ ਗਰੁੱਪ ਜਿਹੜਾ ਉਹ ਜ਼ਿਆਦਾ ਵੋਟ ਸੀਟਾਂ ਜਿੱਤ ਗਿਆ। ਸ਼ਰਤਾਂ ਮੰਨ ਕੇ ਰਿਹਾਈਆਂ ਲੈਣ ਮਗਰੋਂ ਇਹ ਜਿਹੜਾ ਧੜਾ ਇਸ ਨੂੰ ਮਿਲਵਰਤਨੀ ਧੜਿਆ ਧੜਾ ਅਤੇ ਸ਼ਰਤਾਂ ਮੰਨੂ ਧੜਾ ਵੀ ਜਿਹੜਾ ਇਹ ਕਹਿਣ ਲੱਗ ਪਏ ਸਨ। ਸੋ ਕਾਫੀ ਦੇਰ ਦੂਜੇ 'ਤੇ ਇਲਜ਼ਾਮਬਾਜ਼ੀ ਕਰਦੇ ਰਹੇ ਅਤੇ ਜਿਹੜੀ ਕਿ ਕਈ ਵਾਰੀ ਬਹੁਤ ਘਟੀਆ ਦਰਜੇ ਦੀ ਵੀ ਹੋ ਜਾਇਆ ਕਰਦੀ ਸੀ। ਪਰ ਸ਼੍ਰੋਮਣੀ ਕਮੇਟੀ ਦੇ ਅਖੀਰ ਅਕਾਲੀ ਪਾਰਟੀ 'ਚ ਜਿਹੜੀ ਹੈ ਉਹਨਾਂ ਦਾ ਕਬਜ਼ਾ ਆ ਗਿਆ ਅਤੇ ਉਹਨਾਂ ਦੇ ਕਬਜ਼ੇ ਤੋਂ ਬਾਅਦ ਵੈਸੇ ਇਲਜ਼ਾਮਬਾਜ਼ੀ ਘੱਟ ਵੀ ਗਈ। ਤੋ ਜੂਨ 1926 ਦੀਆਂ ਚੋਣਾਂ ਤੋਂ ਬਾਅਦ ਜਿਹੜਾ ਸ਼੍ਰੋਮਣੀ ਕਮੇਟੀ ਦੀ ਪਹਿਲਾ ਜਨਰਲ ਇਜਲਾਸ ਜਿਹੜਾ ਹੈ ਹਿਸਟੋਰੀਕਲ ਉਹ 4 ਸਤੰਬਰ 1926 ਦੇ ਦਿਨ ਅੰਮ੍ਰਿਤਸਰ ਦੇ ਟਾਊਨ ਹਾਲ ਵਿੱਚ ਹੋਇਆ ਸੀ। ਫਿਰ 4 ਸਤੰਬਰ ਦੀ ਘਟਨਾ ਸੜਕ 1985 ਦੀ ਵੀ ਅਸੀਂ ਜਾਣਦੇ ਕਿ ਪਹਿਲੀ ਤੋਂ ਲੈ ਕੇ 5-6 ਨਵੰਬਰ ਜਿਹਨੂੰ ਕਾਲੀ ਨਵੰਬਰ ਖੂਨੀ ਨਵੰਬਰ ਵੀ ਕਿਹਾ ਜਾਂਦਾ 1984 ਵਿੱਚ ਦਿੱਲੀ ਬੁਕਾਰੋ ਕਾਨਪੁਰ ਅਤੇ ਹੋਰ ਕਈ ਸ਼ਹਿਰਾਂ ਜਿੱਥੇ ਜਿੱਥੇ ਕਾਂਗਰਸ ਦਾ ਰਾਜ ਸੀਗਾ ਉੱਥੇ ਖਾਸ ਕਰਕੇ ਜਿੱਥੇ ਕਾਂਗਰਸ ਦਾ ਰਾਜ ਸੀ ਹੋਰ ਕਈ ਜਗ੍ਹਾ 'ਤੇ ਵੀ ਤਕਰੀਬਨ 100 ਤੋਂ ਵੱਧ ਸ਼ਹਿਰਾਂ ਵਿੱਚ ਸਿੱਖਾਂ ਉੱਤੇ ਬੇਪਨਾਹ ਜ਼ੁਲਮ ਕੀਤੇ ਗਏ ਸਨ। ਜਿਉਂਦਿਆਂ ਨੂੰ ਟਰੈਪ ਗਦੇ ਪਾ ਕੇ ਅਤੇ ਸਾੜਿਆ ਗਿਆ ਸੀ, ਔਰਤਾਂ ਦੀ ਬੇਇੱਜ਼ਤੀ ਕੀਤੀ ਗਈ ਸੀ, ਔਰ ਇਸ ਜ਼ੁਲਮ ਦੇ ਵਿੱਚ ਜਿਹੜੇ ਸ਼ਾਮਿਲ ਸਨ ਉਹਨਾਂ 'ਚ ਜਗਦੀਸ਼ ਟਾਈਟਰ ਸੀ, ਉਹਨਾਂ 'ਚ ਸੱਜਣ ਕੁਮਾਰ ਸੀ, ਉਹਨਾਂ 'ਚ ਕਮਲਨਾਥ ਸੀ ਜਿਹੜਾ ਅੱਜ ਵੀ ਜਿਹੜਾ ਕਾਂਗਰਸ ਪਾਰਟੀ ਦਾ ਸੀਨੀਅਰ ਆਗੂ ਨੇ ਤਿੰਨੇ ਹੀ, ਇਸ ਤੋਂ ਬਿਨਾਂ ਅਰਜਨ ਦਾਸ ਸੀ, ਧਰਮਦਾਸ ਸ਼ਾਸਤਰੀ ਸੀਗਾ ਅਤੇ ਇਸੇ ਤਰ੍ਹਾਂ ਲਲਿਤ ਮਾਕਨ ਸੀ ਜਿਹਦੇ ਬਾਪ ਨੂੰ ਇਨਾਮ ਦੇਣ ਲਈ ਉਹਨੂੰ ਮਾਰੇ ਜਾਣ ਮਗਰੋਂ ਜਿਹੜਾ ਉਸ ਨੂੰ ਇਨਾਮ ਦੇਣ ਲਈ ਭਾਰਤ ਦਾ ਰਾਸ਼ਟਰਪਤੀ ਬਣਾਇਆ ਗਿਆ ਸੀਗਾ। ਸੋ ਇਸ 'ਤੇ ਜ਼ੁਲਮ ਕਰਨ ਵਾਲਿਆਂ ਨੂੰ ਸਿੱਖਾਂ ਨੇ ਸਜ਼ਾ ਦੇਣ ਦਾ ਫੈਸਲਾ ਕੀਤਾ ਸੀ, ਖਾਸ ਕਰਕੇ ਹਰਜਿੰਦਰ ਸਿੰਘ ਜਿੰਦਾ ਅਤੇ ਸੁਖਦੇਵ ਸਿੰਘ ਸੁੱਖਾ ਵਗੈਰਾ ਨੇ ਜਿਹੜਾ ਇਹਨਾਂ ਨੂੰ ਜ਼ਾਲਮਾਂ ਨੂੰ ਸਜ਼ਾ ਦੇਣ ਵਾਸਤੇ ਚੁਣਿਆ ਸੀਗਾ। ਸੋ ਸਭ ਇਹਦੇ ਜ਼ੁਲਮ ਕਰਨਿਆਂ ਵਿੱਚੋਂ ਇੱਕ ਅਰਜਨ ਦਾਸ ਜਿਹੜਾ ਸੀ ਇਸ ਨੂੰ 4 ਸਤੰਬਰ 1985 ਦਿਨ ਖੜਕੂਆਂ ਨੇ ਜਿਹੜਾ ਮਾਰ ਦਿੱਤਾ। ਸਿਰਫ 35 ਦਿਨ ਪਹਿਲਾਂ ਹੀ 30 ਜੁਲਾਈ 1985 ਦੇ ਦਿਨ ਲਲਿਤ ਮੱਖ ਨੂੰ ਜਿਹੜਾ ਕਤਲ ਕੀਤਾ ਜਾ ਚੁੱਕਾ ਸੀ। ਇਸ ਤੋਂ ਬਾਅਦ ਇਸ ਸਿੱਖਾਂ ਦਾ ਕਤਲੇਆਮ ਕਰਨ ਵਾਲੇ ਬਾਕੀ ਸਾਰੇ ਮੁਜਰਮਾਂ ਦੇ ਉੱਤੇ ਖਾਸ ਪਹਿਰੇ ਲਾ ਦਿੱਤੇ ਗਏ ਅਤੇ ਉਹਨਾਂ ਨੂੰ ਆਪਣੇ ਘਰਾਂ ਵਿੱਚ ਹੀ ਕਿਸਮ ਦਾ ਨਜ਼ਰਬੰਦ ਕਰ ਦਿੱਤਾ ਗਿਆ। ਇਸ ਤੋਂ ਬਾਅਦ ਸਾਡੇ ਕੋਲ ਨਕਲੀ ਮੁਕਾਬਲੇ ਦੀਆਂ ਘਟਨਾਵਾਂ ਨੇ। ਸਭ ਤੋਂ ਪਹਿਲਾਂ 1987 ਦੀ 4 ਸਤੰਬਰ ਹੈ। 4 ਸਤੰਬਰ 1987 ਦੇ ਦਿਨ ਪੁਲਿਸ ਨੇ ਗੁਰਦੇਵ ਸਿੰਘ ਦੁਸ਼ਟ ਸੋਧ ਕਮਾਂਡੋ ਫੋਰਸ ਦਾ ਇੱਕ ਆਗੂ ਨੂੰ ਨਕਲੀ ਮੁਕਾਬਲੇ ਸ਼ਹੀਦ ਕਰ ਦਿੱਤਾ। ਇਸੇ ਦਿਨ ਪੁਲਿਸ ਨੇ ਗੁਰਦੀਪ ਸਿੰਘ ਦੀਪਾ ਪੁੱਤਰ ਪਾਲ ਸਿੰਘ ਸੋਮਰ ਵਾਸੀ ਦੌਲਤਪੁਰ ਲੁਧਿਆਣਾ ਨੂੰ ਵੀ ਇੱਕ ਨਕਲੀ ਮੁਕਾਬਲੇ ਸ਼ਹੀਦ ਕਰ ਦਿੱਤਾ। 1990 ਦੀ ਵੀ ਸੜਕੋ ਘਟਨਾ ਹੈ ਕਿ 4 ਸਤੰਬਰ 1990 ਦੇ ਦਿਨ ਪੰਜਾਬ ਪੁਲਿਸ ਨੇ ਸੁਖਵਿੰਦਰ ਸਿੰਘ ਸੁੱਖਾ ਬੁਟਾਰੀ ਅਤੇ ਬਿਕਰਮਾਜੀਤ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਸੁਲਤਾਨਵਿੰਡ ਨੂੰ ਨਕਲੀ ਮੁਕਾਬਲੇ 'ਚ ਸ਼ਹੀਦ ਕਰ ਦਿੱਤਾ। ਇਸ ਤੋਂ ਬਾਅਦ ਇੱਕ ਅਸਲੀ ਮੁਕਾਬਲਾ ਸਾਡੇ ਕੋਲ 4 ਸਤੰਬਰ ਦਾ ਵੀ ਹੈ। 4 ਸਤੰਬਰ 1991 ਦੇ ਦਿਨ ਬਲਵਿੰਦਰ ਸਿੰਘ ਜਟਾਣਾ ਅਤੇ ਚਰਨਜੀਤ ਸਿੰਘ ਚੰਨਾ ਪੁਲਿਸ ਨਾਲ ਇੱਕ ਅਸਲੀ ਮੁਕਾਬਲੇ ਸ਼ਹੀਦ ਹੋਏ ਸਨ। ਸਿਰਫ 25 ਸਾਲ ਦੀ ਜਵਾਨ ਉਮਰ ਵਿੱਚ ਬਲਵਿੰਦਰ ਸਿੰਘ ਪੁੱਤਰ ਸੋਹਣ ਸਿੰਘ ਵਾਸੀ ਪਿੰਡ ਜਟਾਣਾ ਜ਼ਿਲ੍ਹਾ ਰੋਪੜ ਦਾ ਸਭ ਤੋਂ ਅਹਿਮ ਐਕਸ਼ਨ ਸਤਲੁਜ ਜਮੁਨਾ ਲਿੰਕ ਨਹਿਰ ਰੋਕਣ ਵਾਸਤੇ ਪੁੱਟਣ ਵਾਸਤੇ ਇਸ ਪ੍ਰੋਜੈਕਟ ਦੇ ਇੰਜੀਨੀਅਰਾਂ MS ਸੀਕਰੀ ਅਤੇ ਅਵਤਾਰ ਔਲਖ ਨੂੰ ਉਸਨੇ
23 जुलाई 1990 ਦੇ ਦਿਨ ਉਹਨਾਂ ਦੇ ਦਫ਼ਤਰ ਸੈਕਟਰ 26 ਜਾ ਕੇ ਚੰਡੀਗੜ੍ਹ ਚ ਕਤਲ ਕੀਤਾ ਸੀ। ਉਸ ਦੇ ਨਾਲ ਜਗਤਾਰ ਸਿੰਘ ਪੰਜੋਲਾ, ਬਲਬੀਰ ਸਿੰਘ ਫੌਜੀ ਅਤੇ ਹਰਮੀਤ ਸਿੰਘ ਭੋਵਾਲ ਵੀ ਸ਼ਾਮਿਲ ਸਨ। ਇਸ ਮਗਰੋਂ ਉਸਨੇ ਇੱਕ ਜ਼ਾਲਮ ਪੁਲਿਸ ਅਫਸਰ ਸੁਮੇਧ ਸੈਣੀ, ਜਿਹਨੂੰ ਬਾਦਲ ਨੇ ਬਾਅਦ 'ਚ ਡੀ ਜੀ ਪੀ ਬਣਾਇਆ, ਉਸ ਜ਼ਾਲਮ ਨੂੰ ਖਤਮ ਕਰਨ ਲਈ ਜਿਹੜਾ ਉਸਦੀ ਗੱਡੀ 'ਤੇ ਹਮਲਾ ਕੀਤਾ ਸੀਗਾ। ਸੈਣੀ ਭਾਵੇਂ ਬੁਰੀ ਤਰ੍ਹਾਂ ਜ਼ਖਮੀ ਤਾਂ ਹੋ ਗਿਆ ਪਰ ਉਹ ਬਚ ਗਿਆ ਅਤੇ ਉਸਦਾ ਡਰਾਈਵਰ ਮਾਰਿਆ ਗਿਆ। ਇਸ 'ਤੇ ਸੁਮੇਧ ਸੈਣੀ ਨੇ ਅਗਲੇ ਦਿਨ ਹੀ ਆਪਣੇ ਪੁਲ ਟਾਊਟ ਨਕਲੀ ਨਿਆਂਗ ਪੁਲਿਸ ਦਾ ਟਾਊਟ ਜਿਹੜਾ ਅਜੀਤ ਪੂਲਾ ਸੀਗਾ ਉਸ ਨੂੰ ਅਤੇ ਆਪਣੇ ਕੁਝ ਵਫ਼ਾਦਾਰ ਪੁਲਿਸੀਆਂ ਨੂੰ ਭੇਜ ਕੇ 30 ਅਗਸਤ 1991 ਦੇ ਦਿਨ ਬਲਵਿੰਦਰ ਸਿੰਘ ਜਟਾਣਾ ਦੇ ਘਰ ਹਮਲਾ ਕਰਵਾ ਕੇ ਉਸਦੀ ਦਾਦੀ, ਚਾਚੀ, ਚਚੇਰੀ ਭੈਣ ਅਤੇ ਭਤੀਜਾ ਜਿਹੜਾ ਉਸਦਾ ਤਕਰੀਬਨ ਸਾਰਾ ਹੀ ਟੱਬਰ ਇੱਕ ਜਣਾ ਬਚ ਗਿਆ, ਬਾਕੀ ਸਾਰਿਆਂ ਨੂੰ ਕਤਲ ਕਰਤਾ। ਅਤੇ ਪੁਲਿਸ ਨੇ ਜਟਾਣਾ ਉੱਤੇ ਉਹਨਾਂ ਦਿਨਾਂ ਵਿੱਚ 16 ਲੱਖ ਰੁਪਏ ਦਾ ਇਨਾਮ ਰੱਖਿਆ ਸੀਗਾ। ਇਸੇ ਤਰ੍ਹਾਂ ਹੀ ਚਰਨਜੀਤ ਸਿੰਘ ਚੰਨਾ ਜਿਹੜਾ ਕਿ ਪੁੱਤਰ ਰਾਮ ਕ੍ਰਿਸ਼ਨ ਵਾਸੀ ਚੰਨੀਆਂ ਖੁਰਦ ਜ਼ਿਲ੍ਹਾ ਰੋਪੜ, ਉਹ ਵੀ 1978-95 ਦੀ ਖਾੜਕੂ ਲਹਿਰ ਦਾ ਇੱਕ ਅਹਿਮ ਜਰਨੈਲ ਸੀ। ਪੁਲਿਸ ਨੇ 1984 ਦੇ ਅਖੀਰ ਵਿੱਚ ਉਸਨੂੰ ਝੂਠੇ ਕੇਸ ਫੜ ਕੇ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਸੀਗਾ। 1986 ਜਸਟਿਸ ਅਜੀਤ ਸਿੰਘ ਬੈਂਸ ਦੀ ਅਗਵਾਈ 'ਚ ਬਣੇ ਕਮਿਸ਼ਨ ਨੇ ਉਹਦੀ ਰਿਹਾਈ ਕਰਵਾ ਕੇ ਸਾਰੇ ਕੇਸ ਜਿਹੜੇ ਆ ਨਕਲੀ ਝੂਠੇ ਕੇਸ ਵਾਪਸ ਕਰਵਾਏ ਸਨ। ਇਸ ਮਗਰੋਂ ਮੋਰਿੰਡਾ ਦੀ ਸ਼ੂਗਰ ਮਿਲ ਵਿੱਚ ਕੰਮ ਕਰਨ ਲੱਗ ਪਿਆ ਸੀ ਪਰ ਜਦ ਵੀ ਕੋਈ ਵਾਰਦਾਤ ਹੁੰਦੀ ਸੀ ਤਾਂ ਪੁਲਿਸ ਉਸਨੂੰ ਨਾਜਾਇਜ਼ ਤੌਰ 'ਤੇ ਗ੍ਰਿਫਤਾਰ ਕਰਕੇ ਲੈ ਜਾਂਦੀ ਸੀ। ਅਖੀਰ ਤੰਗ ਆ ਕੇ ਉਹ ਘਰ ਛੱਡ ਗਿਆ ਅਤੇ ਫਿਰ ਕਿਸੇ ਹੋਰ ਨਾਲ ਇੱਕ ਪਾਸਪੋਰਟ ਬਣਾ ਕੇ ਅਮਰੀਕਾ ਚਲਾ ਗਿਆ, ਕਿਉਂਕਿ ਬਲਵਿੰਦਰ ਸਿੰਘ ਜਟਾਣਾ ਦਾ ਉਹ ਦੋਸਤ ਸੀਗਾ, ਉਹ ਜਟਾਣਾ ਜਦੋਂ ਇਕੱਲਾ ਰਹਿ ਗਿਆ ਅਤੇ ਇਸ ਕਰਕੇ ਉਹਦਾ ਅਨੁਮਾਨ ਕੀਤਾ ਵੀ ਮੈਂ ਜੇ ਦੋਸਤ ਨੂੰ ਛੱਡ ਨਹੀਂ ਸਕਦਾ, ਇਸ ਕਰਕੇ 1991 'ਚ ਉਹ ਵਾਪਸ ਪਰਤਾਇਆ ਸੀ। 4 ਸਤੰਬਰ 1991 ਦੇ ਦਿਨ ਬਲਵਿੰਦਰ ਸਿੰਘ ਜਟਾਣਾ ਅਤੇ ਚਰਨਜੀਤ ਸਿੰਘ ਚੰਨਾ ਜਿਹੜਾ ਪਟਿਆਲਾ ਵਿੱਚ ਇੱਕ ਮੀਟਿੰਗ ਤੋਂ ਪਰਤ ਰਹੇ ਸਨ ਕਿ ਸਾਧੂਗੜ੍ਹ ਪਿੰਡ ਕੋਲ ਪੁਲਿਸ ਨੇ ਉਹਨਾਂ ਦੀ ਗੱਡੀ ਰੋਕ ਲਈ। ਉਹਨਾਂ ਨੇ ਪੁਲਿਸ ਦੇ ਹੱਥ ਆਉਣ ਦੀ ਬਜਾਏ ਖੇਤਾਂ ਵੱਲ ਨੂੰ ਗੱਡੀ ਮੋੜ ਲਈ ਅਤੇ ਜਾ ਕੇ ਉਹਨਾਂ ਨੇ ਮੁਕਾਬਲਾ ਸ਼ੁਰੂ ਕਰਤਾ। ਉਹਨਾਂ ਕੋਲ ਅਸਲਾ ਥੋੜ੍ਹਾ ਸੀਗਾ ਇਸ ਕਰਕੇ ਉਹ ਬਹੁਤੀ ਦੇਰ ਟੱਕਰ ਨਾ ਲੈ ਸਕੇ। ਅਖੀਰ ਜਦ ਉਹਨਾਂ ਦਾ ਅਸਲਾ ਮੁੱਕਿਆ ਤਾਂ ਉਹਨਾਂ ਨੇ ਪੁਲਿਸ ਦੇ ਹੱਥ ਆਉਣ ਦੀ ਬਜਾਏ ਕੈਪਸੂਲ ਸਾਈਨਾਈਡ ਦਾ ਖਾ ਕੇ ਅਤੇ ਆਪਣੀ ਜਾਨ ਦੇ ਦਿੱਤੀ। 1991 ਦੀ ਸਾਡੇ ਕੋਲ 4 ਸਤੰਬਰ ਦੀ ਹੋਰ ਘਟਨਾ ਵੀ ਹੈ ਕਿ ਇਸ ਦਿਨ ਪੁਲਿਸ ਨੇ ਦਿਲਬਾਗ ਸਿੰਘ ਬਾਗਾ ਵਾਸੀ ਪੰਡੋਰੀ ਰਾਮ ਸਿੰਘ, ਮੇਜਰ ਸਿੰਘ ਘੁੱਕ ਵਾਸੀ ਸੁਰ ਸਿੰਘ, ਅਵਤਾਰ ਸਿੰਘ ਬਿੱਲਾ ਵਾਸੀ ਇਕੱਲਾ, ਲਖਵਿੰਦਰ ਸਿੰਘ ਲੱਖਾ ਵਾਸੀ ਹਰਚੋਵਾਲ, ਵਰਿੰਦਰ ਸਿੰਘ ਬੱਬੀ ਉਰਫ ਗੁੱਜਰ ਸਿੰਘ ਵਾਸੀ ਪੱਖਾ, ਕੇ ਬੀ ਸਿੰਘ ਵਾਸੀ ਸਠਿਆਲਾ, ਜਗੀਰ ਸਿੰਘ ਅਤੇ ਦੇਸਾ ਸਿੰਘ ਦੋਵੇਂ ਵਾਸੀ ਦਾਸੂਵਾਲ, ਸਤਨਾਮ ਸਿੰਘ ਵਾਸੀ ਚੂਸਰੇਵਾੜ, ਸੁਖਵਿੰਦਰ ਸਿੰਘ ਵਾਸੀ ਪਟਿਆਲਾ ਨੂੰ ਨਕਲੀ ਮੁਕਾਬਲਿਆਂ ਸ਼ਹੀਦ ਕਰ ਦਿੱਤਾ। 1992 ਦੀ ਵੀ ਸਾਡੇ ਕੋਲ ਘਟਨਾ ਹੈ, ਦੋ ਘਟਨਾਵਾਂ ਨੇ। ਪਹਿਲੀ ਘਟਨਾ ਵਿੱਚ ਸੁਖਵਿੰਦਰ ਸਿੰਘ, ਪੁਲਿਸ ਨੇ ਸੁਖਵਿੰਦਰ ਸਿੰਘ ਪੁੱਤਰ ਕਸ਼ਮੀਰ ਸਿੰਘ ਵਾਸੀ ਲੋਹਾਰ ਨੇੜੇ ਜੋਲ ਢਾਏ ਵਾਲਾ ਅੰਮ੍ਰਿਤਸਰ ਅਤੇ ਗੁਲਾਬ ਸਿੰਘ ਗੁਲਾਬਾ, ਗੁਰਮੀਤ ਸਿੰਘ ਅਤੇ 3 ਹੋਰ ਸਿੱਖਾਂ ਨੂੰ ਨਕਲੀ ਮੁਕਾਬਲੇ ਸ਼ਹੀਦ ਕਰਤਾ। ਦੂਜੀ ਘਟਨਾ ਇਹ ਹੈ ਕਿ ਇਸ ਦਿਨ ਪੁਲਿਸ ਨੇ ਅੰਮ੍ਰਿਤਪਾਲ ਸਿੰਘ, ਰਣਜੀਤ ਸਿੰਘ ਹੈਪੀ ਅਤੇ ਉਸਦੀ ਪਤਨੀ ਅਤੇ ਸ਼ਮਸ਼ੇਰ ਸਿੰਘ ਵਾਸੀ ਭਾਈ ਰੂਪਾ ਨੂੰ ਨਕਲੀ ਮੁਕਾਬਲਿਆਂ 'ਚ ਸ਼ਹੀਦ ਕਰ ਦਿੱਤਾ। 2014 ਦੀ ਸਾਡੇ ਕੋਲ ਘਟਨਾ ਹੈ ਕਿ ਬਰਨਾਲਾ ਦੇ ਇੱਕ ਸਕੂਲ, ਗੰਧਾ ਸਿੰਘ ਸਕੂਲ, ਸਿੱਖਾਂ ਦਾ ਸਕੂਲ ਹੈ, ਇਹਦੇ ਸਿੱਖ ਪ੍ਰਿੰਸੀਪਲ ਨੇ ਬੱਚਿਆਂ ਦੇ ਕੜੇ 'ਤੇ ਇੱਕ ਕਾਰ ਲੁਹਾ ਕੇ ਅਤੇ ਉਹਨਾਂ ਨੂੰ ਤਾਂ ਕਲਾਸਾਂ ਵਿੱਚ ਜਾਣ ਦਿੱਤਾ। ਇਸ ਧੱਕੇਸ਼ਾਹੀ ਅਤੇ ਜਿਹੜੀ ਗੁੰਡਾ ਕਰਦੀ ਸੀ ਇਸ ਨੂੰ ਮੇਰੇ ਕੋਲ ਗਲਤੀ ਕਹਿ ਕੇ ਉਸਨੇ ਖਿੜਾ ਛੁਟਾਉਣ ਦੀ ਕੋਸ਼ਿਸ਼ ਕੀਤੀ ਅਤੇ ਭੋਲੇ ਭਾਲੇ ਸਿੱਖਾਂ ਨੇ ਉਸਨੂੰ ਮਾਫ਼ੀ ਕਰ ਦਿੱਤਾ। ਉਹਦੇ ਕੋਲੋਂ ਇਸ ਤਰ੍ਹਾਂ ਦੀ ਹਰਕਤਾਂ ਇਸੇ ਕਰਕੇ ਦੁਬਾਰਾ ਹੋਈਆਂ ਕਿ ਇਹਨਾਂ ਲੋਕਾਂ ਨੂੰ ਸਜ਼ਾ ਨਹੀਂ ਦਿੱਤੀ ਗਈ। ਇਹ ਘਟਨਾ 4 ਸਤੰਬਰ 2014 ਦੀ ਹੈ। ਸੋ ਇਹ ਸਨ ਘਟਨਾਵਾਂ 4 ਸਤੰਬਰ ਦੀਆਂ ਜੋ ਸਿੱਖ ਤਾਰੀਖ ਨੇ ਰਿਕਾਰਡ ਕੀਤੀਆਂ। ਸ਼ੁਕਰੀਆ।